ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰਿਆਂ ਨੂੰ ਪਤਾ ਹੀ ਆ, ਆਪਾਂ ਫਾਰਮ ਸ਼ੁਰੂ ਕਰਿਆ। ਅੱਜ ਤੁਹਾਡੇ ਸਾਹਮਣੇ ਫੁੱਲਾਂ ਦੇ ਬੂਟੇ ਲੈ ਕੇ ਆਏ। ਦੇਖੋ ਕਿੰਨੇ ਸੋਹਣੇ ਫੁੱਲ ਆ। ਫੁੱਲ ਪਹਿਲਾਂ ਵੀ ਦਿਖਾਏ ਸੀ, ਉਦੋਂ ਛੋਟੇ ਸੀਗੇ, ਹੁਣ ਖਿੜਨ ਲੱਗ ਗਏ ਫੁੱਲ। ਦੇਖੋ ਅਲੱਗ-ਅਲੱਗ ਵੈਰਾਈਟੀ, ਅਲੱਗ-ਅਲੱਗ ਫੁੱਲ ਆਪਣੇ ਕੋਲ ਮਿਲ ਜਾਣਗੇ। 6-7 ਤਰ੍ਹਾਂ ਦੇ ਫੁੱਲ ਆਪਣੇ ਕੋਲ ਤਿਆਰ ਆ। ਬੂਟੇ ਬਹੁਤ ਸੋਹਣੇ ਖੜ੍ਹੇ ਆ ਗੈਂਦੇ ਆ ਤੁਹਾਡੇ ਸਾਹਮਣੇ ਖਿੜਨ ਵਾਲੇ ਹੀ ਆ। ਅਤੇ ਜਿਸ ਵੀਰ ਭੈਣ ਨੂੰ ਲੋੜ ਆ ਅਤੇ ਆਪਣੇ ਨੰਬਰ 'ਤੇ ਸੰਪਰਕ ਕਰ ਸਕਦਾ। ਧੰਨਵਾਦ।